इना मिठा बोल दी आ मेरी दादी की बोल दी दे की बोल दी दे दंद गिर दे। शुक्रिया शुक्रिया शुक्रिया। सत श्री अकाल, नमस्कार, आदाब, वेलकम टू योर फेवरेट शो टशन द बैग। कल मैं एक फिल्म देखता पाया सी तो मेरे दिमाग च एक ख्याल आया कि अपनी फिल्मा इनिया वाहियात बन दी हैं कि पुछो ना कि वाहियात बन दी। जो फिल्म के डायरेक्टर ने पूछा तो कहता भाई जी मैं तो फिल्म बहुत वधिया बनाई सी, लोगों को समझ नहीं आई। तो जो लोग देखण गए वह कहते इदा की कोई गल नहीं कि समझ नहीं आई, समझ आई सी ताही तो चौथे पंजवें सीन च उठ के आप आ गए। तो अगो थिएटर वाला कहता शुक्र आ जल्दी उठ के चले गए, नहीं तो बेहोश हुई ऑडियंस नूं किहड़ा मोढ़े ते चुक चुक के लैके जांदा। पर तुसीं फिकर ना करो, अपने शो च तुसीं बेहोश नहीं हुंदे, मदहोश हो सकते हो। सो लेट्स मीट आवर स्पेशल गैसट, बहुत ही खास आज राइट। आई एम सिटिंग विद द स्टार कास्ट ऑफ मूवी अंग्रेज। आई एम विवेक पाजी एंड अमरिंदर गिल पाजी। पाजी वेलकम टू द शो। थैंक यू जी। पाजी किवें ठीक हो जी? फिल्म लई जिहड़ा उह करैक्टर चाहीदा सी उह चाहीदा सी सानूं सरहदों पार लाहौर दा, ਤੇ ਸਾਡੇ ਦਾਦੇ ਪੜਦਾਦੇ ਆਏ ਉਧਰੋਂ ਆ ਤੇ ਸਾਡੀ ਬੋਲੀ ਉਸ ਉਹਨਾਂ ਲੋਕਾਂ ਨਾਲ ਰਲਦੀ ਆ ਤੇ ਤਾਂ ਕਰਕੇ ਮੇਰੇ ਲਈ ਉਹ ਈਜ਼ੀ ਸੀਗਾ ਉਹ ਕਰੈਕਟਰ ਫੜਨਾ ਹਨਾ। ਤੇ ਫਿਰ ਭਾਜੀ ਉਹਨਾਂ ਨੇ ਇਹਨਾਂ ਨੇ ਵੀ ਬਹੁਤ ਹੈਲਪ ਕੀਤੀ ਆ ਉਹ ਕਰੈਕਟਰ ਨੂੰ ਪੋਲਿਸ਼ ਕਰਨ ਵਾਸਤੇ। ਓਕੇ ਭਾਜੀ, ਤੁਹਾਡੀ ਲਾਸਟ ਮੂਵੀ ਸੁਪਰ ਡੁਪਰ ਹਿੱਟ ਸੀ ਗੋਰਿਆਂ ਦਾ ਫਾਗਰ ਹਨਾ, ਮਤਲਬ ਉਹਦੇ ਵਿੱਚ ਵੀ ਅੰਗਰੇਜ਼ ਕਿਤੇ ਨਾ ਕਿਤੇ ਫਿੱਟ ਕੀਤੇ ਸੀ, ਗੋਰੇ ਆ ਜਾਂਦੇ ਸੀ ਐਚ ਵੀ ਅੰਗਰੇਜ਼ ਕਰੈਕਟਰ ਤੁਹਾਡੇ ਨਾਮ ਦਾ, ਮਤਲਬ ਗੋਰਿਆਂ ਨਾਲ ਕੋਈ ਵਧੀਆ ਰਿਸ਼ਤਾ ਤੁਹਾਡਾ? ਪਰ ਇਹਦੇ ਵਿੱਚ ਉਦਾਂ ਗੋਰਿਆਂ ਦਾ ਕੁਝ ਨਹੀਂ, ਇਹਦੇ ਵਿੱਚ ਤੇ ਨਾ ਹੀ ਅੰਗਰੇਜ਼ ਹਨਾ, ਕਿਉਂਕਿ ਪੁਰਾਣੇ ਟਾਈਮ 'ਚ ਹੁਣ ਵੀ ਅੱਜ ਕੱਲ੍ਹ ਵੀ ਬਹੁਤ ਲੋਕਾਂ ਦੇ ਨਾਂ ਹੁੰਦੇ ਆ ਅੰਗਰੇਜ਼, ਅਤੇ ਸਾਨੂੰ ਸੀਗਾ ਪੁਰਾਣਾ ਇਹ ਪਾਰਟੀਸ਼ਨ ਤੋਂ ਪਹਿਲਾਂ ਦੀ ਫਿਲਮ ਹੈ। ਐਕਚੁਲੀ ਜਦੋਂ ਫਿਲਮ ਅਸੀਂ ਸ਼ੁਰੂ ਕੀਤੀ ਸੀਗੀ, ਅੰਬਰ ਨੇ ਸਟੋਰੀ ਲਿਖਣੀ ਸ਼ੁਰੂ ਕੀਤੀ, ਅਤੇ ਅਸੀਂ ਸੋਚਿਆ ਇਹ ਸੀਗਾ ਕਿ ਜਦੋਂ ਜਿੰਨੀਆਂ ਵੀ ਪੁਰਾਣੀਆਂ ਪੀਰੀਅਡ ਫਿਲਮਾਂ ਬਣੀਆਂ ਨਾ ਉਹ ਸਾਰੀਆਂ ਸਟ੍ਰੈਸ ਦੇਣ ਵਾਲੀਆਂ ਹੁੰਦੀਆਂ ਮੋਸਟਲੀ, ਸੀਰੀਅਸ ਵਿਸ਼ਿਆਂ 'ਤੇ ਬਣੀਆਂ, ਅਤੇ ਇੱਦਾਂ ਕਦੀ ਨਹੀਂ ਹੋਇਆ ਕਿ ਪੁਰਾਣੀ ਫਿਲਮ ਹੋਵੇ ਪਰ ਐਂਟਰਟੇਨਿੰਗ ਹੋਵੇ, ਕਿਉਂਕਿ ਉਹ ਲੋਕ ਤਾਂ ਸਾਡੇ ਤੋਂ ਵੱਧ ਉਹਨਾਂ ਦਾ ਸੈਂਸ ਆਫ ਹਿਊਮਰ ਸੀ, ਉਹ ਜ਼ਿਆਦਾ ਖੁਸ਼ ਦੇ ਲੋਕ ਸੀਗੇ ਪੁਰਾਣੇ, ਅਤੇ ਇੱਕ ਸੋਚਿਆ ਸੀਗਾ ਐਂਟਰਟੇਨਿੰਗ ਫਿਲਮ। ਇਹ ਕਨਸੈਪਟ ਤੁਸੀਂ ਚੂਜ਼ ਕੀਤਾ ਸੀ? ਇਹ ਅੰਬਰ ਨੇ ਬੇਸਿਕਲੀ ਜਿਹੜਾ ਸਟੋਰੀ ਅੰਬਰ ਦੀ ਹੈ, ਪਰ ਅਸੀਂ ਕਿਉਂਕਿ ਪਿਛਲੀਆਂ ਦੋ ਤਿੰਨ ਫਿਲਮਾਂ ਤੋਂ ਅਸੀਂ ਇਕੱਠੇ ਕੰਮ ਕਰ ਰਹੇ ਹਾਂ, ਡੈਡੀ ਗੁਰ ਮੁੰਡੇ ਫੂ ਉਹਦੇ ਵੀ ਸਕਰੀਨ ਪਲੇ ਅਤੇ ਡਾਇਲੋਗ ਲਿਖੇ ਸੀ ਗੁਰਿਆਂ ਦਾ ਫਾਗਰ ਵੀ, ਅਤੇ ਗੁਰਿਆਂ ਦਾ ਫਾਗਰ ਉਹ ਤੋਂ ਬਾਅਦ ਸਾਡੇ ਲਈ ਇੱਕ ਸੀਗਾ ਚੈਲੰਜ ਕਿ ਹੁਣ ਅੱਗੇ ਕੀ ਕਰੀਏ, ਅਤੇ ਮੇਰੇ ਖਿਆਲ ਉਹਦੇ ਰਿਲੀਜ਼ ਹੋਣ ਤੋਂ ਕੁਝ ਕੁ ਦਿਨਾਂ ਬਾਅਦ ਹੀ ਅਸੀਂ ਸ਼ੁਰੂ ਕਰ ਦਿੱਤਾ ਸੀਗਾ ਇਹਦੇ 'ਤੇ ਕੰਮ, ਪੰਜ ਛੇ ਸਕ੍ਰਿਪਟ ਸੋਚੇ। ਤੁਹਾਡਾ ਜਿਹੜਾ ਰੀਅਲ ਲਾਈਫ 'ਚ ਜਿੱਦਾਂ ਅਮਰਿੰਦਰ ਗਿੱਲ ਰੀਅਲ ਲਾਈਫ 'ਚ ਨੇ, ਅਤੇ ਰੀਅਲ ਲਾਈਫ ਮਤਲਬ ਹੁਣ ਜਿਹੜੀ ਰੀਅਲ ਲਾਈਫ ਹੈ, ਇਹ 'ਚ ਕਿੰਨਾ ਕੁ ਡਿਫਰੈਂਸ ਸੀਗਾ ਕਰੈਕਟਰ 'ਚ ਇਸ ਮੂਵੀ ਦੇ? ਕਰੈਕਟਰ 'ਚ ਕਾਫੀ ਡਿਫਰੈਂਸ ਆ, ਮੈਂ ਮੇਰੇ ਵਰਗਾ ਤਾਂ ਨਹੀਂ ਹੈ ਕਰੈਕਟਰ, ਖੈਰ, ਅਤੇ ਉਹ ਗੁਰਿੰਦਰ ਦਾ ਕਾਲਾ ਵੀ ਮੈਂ ਨਹੀਂ ਹੈ ਐਕਚੁਅਲੀ, ਅਤੇ ਇਹਦੇ ਵਿੱਚ ਮੇਰੇ ਲਈ ਚੈਲੰਜ ਸਭ ਤੋਂ ਵੱਡਾ ਇਹ ਸੀਗਾ ਕਿ ਉਹ ਕਾਲੇ ਨੂੰ ਬਾਹਰ ਕੱਢ ਕੇ ਰੱਖਣਾ, ਓਕੇ, ਉਹ ਜ਼ਰੂਰੀ ਸੀਗਾ ਕਿਉਂਕਿ ਉਹ ਕਾਲਾ ਵਾਰ ਵਾਰ ਹਾਵੀ ਹੁੰਦਾ ਸੀਗਾ, ਕਿਉਂਕਿ ਪਿਛਲੀ ਫਿਲਮ ਦਾ ਇੱਕ ਪ੍ਰਭਾਵ ਸੀਗਾ, ਅਤੇ ਇੱਕ ਮੈਨੂੰ ਵੀ ਸੀਗਾ ਲੋਕਾਂ ਨੇ ਉਹ ਕਰੈਕਟਰ ਐਕਸੈਪਟ ਕੀਤਾ, ਅਤੇ ਪਰ ਜਿਹੜੀ ਪੂਰੀ ਟੀਮ ਸੀ ਸਾਰਿਆਂ ਨੇ ਉਸ ਚੀਜ਼ 'ਤੇ ਧਿਆਨ ਰੱਖਿਆ ਥੋੜ੍ਹਾ ਜਿਹਾ ਕਿ ਕਾਲਾ ਨਾ ਆਵੇ ਵਾਰ ਵਾਰ। ਓਕੇ, ਅੱਛਾ ਭਾਜੀ ਨੇ ਕਿੰਨਾ ਕੁ ਤੰਗ ਕੀਤਾ ਭਾਈ ਸੈੱਟ 'ਤੇ? ਕਿਹਨੇ? ਭਾਜੀ ਨੇ। ਬਿਲਕੁਲ ਨਹੀਂ ਯਾਰ, ਬਿਲਕੁਲ ਨਹੀਂ ਤੰਗ ਕੀਤਾ, ਮਤਲਬ ਐਕਚੁਅਲੀ ਮਤਲਬ ਇਹ ਇੰਨਾ ਪ੍ਰੋਫੈਸ਼ਨਲ ਹੈਗਾ, ਹੈਰਾਨੀ ਮੈਨੂੰ ਵੀ ਸੀ ਇਸ ਗੱਲ ਦੀ, ਪਰ ਇਹ ਆ ਕਿ ਬਹੁਤ ਡੈਡੀਕੇਸ਼ਨ ਬਹੁਤ ਸੀ, ਅਤੇ ਇਹਨੂੰ ਪਹਿਲੇ ਦਿਨ ਤੋਂ ਹੀ ਸੀਗਾ ਕਿ ਕੁਛ ਕਰਕੇ ਵਿਖਾਉਣਾ, ਕਿ ਇਹ ਨਹੀਂ ਹੈ ਕਿ ਚਲੋ ਜੀ ਫਿਲਮ ਮਿਲ ਗਈ ਅਤੇ ਇਹ ਬਹੁਤ ਵੱਡੀ ਗੱਲ ਨਹੀਂ ਹੈ, ਗੱਲ ਇਹ ਆ ਕਿ ਪ੍ਰੂਵ ਕਰਨਾ ਇੰਪੋਰਟੈਂਟ ਹੈ, ਪਰ ਇਹ ਨਹੀਂ ਕੀਤਾ ਮੈਂ। ਨਹੀਂ ਭਾਅ ਜੀ, ਟ੍ਰੇਲਰ ਤੋਂ ਪਤਾ ਲੱਗਦਾ ਅਤੇ ਇਹਨਾਂ ਦੀ ਡਾਇਲੋਗ ਡਿਲੀਵਰੀ ਤੋਂ ਪਤਾ ਲੱਗਦਾ ਕਿ ਮਿਹਨਤ ਤਾਂ ਕੀਤੀ ਭਾਈ। ਜਿਹੜਾ ਕਰੈਕਟਰ ਆ ਜਿਹੜੀ ਤੁਹਾਡੀ ਲੁੱਕ ਆ ਬਹੁਤ ਘੈਂਟ ਲੱਗਦੀ ਸਕਰੀਨ 'ਤੇ, ਸਾਰਿਆਂ ਨੇ ਐਪਰੀਸ਼ੀਏਟ ਕੀਤੀ ਹੈ, ਅਤੇ ਉਸ ਲੁੱਕ ਤੋਂ ਤੁਸੀਂ ਥੋੜ੍ਹਾ ਆਪਣਾ ਵੀ ਇਨਪੁੱਟ ਪਾਇਆ ਕਿ ਜੋ ਉਹਨਾਂ ਨੇ ਡਾਇਰੈਕਟਰ ਸਾਹਿਬ ਨੇ ਕਹਿਤਾ ਕਿ ਇੱਦਾਂ ਦੀ ਲੁੱਕ ਰੱਖਾਂਗੇ, ਅੱਖਾਂ ਇੱਦਾਂ ਦੀਆਂ ਹੋਣਗੀਆਂ, ਇੱਦਾਂ ਦੀ ਪੱਗ ਬੰਨੋਗੇ, ਸਾਰੇ ਉਹਨਾਂ ਦੇ ਤਰੀਕੇ ਨਾਲ ਚੱਲਿਆ? ਨਹੀਂ ਨਹੀਂ, ਕਾਫੀ ਕੁਛ ਚੇਂਜ ਸੀਗਾ ਜਦੋਂ ਮੈਂ ਪਹਿਲਾਂ ਗਿਆ ਸੀਗਾ, ਉਹ ਜਦੋਂ ਸਟਾਰਟਿੰਗ ਕੀਤੀ ਜਾ ਕੇ ਪਹਿਲੇ ਇੱਕ ਦੋ ਦਿਨ ਵੈਸੇ ਬੰਦਾ ਨਰਵਸ ਹੁੰਦਾ ਨਾ ਜੀ,
ਉਦੋਂ ਜਿਹੜੇ ਪਹਿਲੇ 5 ਦਿਨ ਦਾ ਸਕੇਜੂਲ ਸੀ ਉਦੋਂ ਮੈਂ ਮੁੱਛਾਂ ਦੂਜੀ ਤਰ੍ਹਾਂ ਜਿਹੜੀਆਂ ਆਮ ਨਾਰਮਲ ਕੁੰਡੀਆਂ ਨਾ ਮੁੱਛਮ ਰੋਡ ਲਾ ਕੇ ਕੁੰਡੀਆਂ ਰੱਖ ਕੇ ਚਲੋ ਜੀ ਕਰੈਕਟਰ ਉਸ ਤੋਂ ਬਾਅਦ ਮੈਂ ਕਿਹਾ ਇੰਪਰੂਵ ਕਿੱਦਾਂ ਹੋਣਾ ਉਸ ਤੋਂ ਬਾਅਦ ਮੈਂ ਮੁੱਛਾਂ ਬਣਵਾਈਆਂ ਜਿਵੇਂ ਆਮ ਦੂਜੇ ਬਣਵਾਉਂਦੇ ਹੁੰਦੇ ਪਹਿਲਾਂ ਬਣਾਉਂਦੇ ਹੁੰਦੇ ਸੀਗੇ ਸ਼ਕੀਨ ਅੱਜ ਵੀ ਬਣਵਾਉਂਦੇ ਵੀ ਮੁੱਛ ਰਵੇ ਕੁੰਡੀ ਉਹਨੂੰ ਹੱਥ ਵੀ ਨਹੀਂ ਲਾਉਣਾ ਤਾਂ ਵੀ ਕੁੰਡੀ ਰਵੇ ਤੇ ਫਿਰ ਉਹ ਚੀਜ਼ 'ਚ ਇੰਪਰੂਵਮੈਂਟ ਹੋਰ ਕੱਪੜਿਆਂ ਦੇ ਵਿੱਚ ਹੋਰ ਸ਼ਕੀਨੀਆਂ ਜਿਵੇਂ ਕੈਂਠਾ ਆ ਗਿਆ ਕਿਤੋਂ ਛਾਪਾਂ ਪਾ ਲਈਆਂ ਹੱਥ 'ਚ ਸਾਰਾ ਕੁਛ ਵੀ ਲਾਹੌਰੀਆ ਕਰੈਕਟਰ ਵੀ ਉਦਾਂ ਦਾ ਵਿਖਾਇਆ ਗਿਆ ਤੇ ਉਹ ਇੰਪਰੂਵਮੈਂਟ ਸਾਰਿਆਂ ਨੂੰ ਪੁੱਛ ਕੇ ਭਾਜੀ ਉਹਨਾਂ ਤੋਂ ਪੁੱਛ ਕੇ ਵੀ ਪਹਿਲਾਂ ਬੰਦਾ ਆਇਆ ਉਹਨਾਂ ਹੁੰਦਾ ਸੀ ਵੀ ਹੁਣ ਕਿਵੇਂ ਪਹਿਲਾਂ ਨਾਗਾਲੀ ਮੁੰਦਰੀ ਸੀਗੀ ਮੈਂ ਕਿਹਾ ਭਾਜੀ ਕਹਿੰਦੇ ਵੀ ਨਾਗਾਲੀ ਮੁੰਦਰੀ ਤਾਂ ਉਸ ਟਾਈਮ ਹੁੰਦੀ ਨਹੀਂ ਸੀ ਦੂਜੀਆਂ ਲਹੀਰਾਂ ਵਾਲੀ ਤਾਂ ਹੁੰਦੀਆਂ ਨਹੀਂ ਸੀ ਵੀ ਆਪਾਂ ਸਿੰਪਲ ਪਾਉਣੀਆਂ ਸੋਨੇ ਟਾਈਪ ਵਾਲੀਆਂ ਫਿਰ ਉਹ ਇੰਪਰੂਵਮੈਂਟ ਕਾਫੀ ਹੁੰਦੀ ਰਹੀ ਹੈ ਨਾਲ ਨਾਲ ਅੱਛਾ ਤੁਸੀਂ ਸੋਚਿਆ ਸੀ ਕਦੀ ਕਿ ਜਦੋਂ ਤੁਸੀਂ ਡੈਬਿਊ ਕਰੋਗੇ ਪੰਜਾਬੀ ਮੂਵੀ ਇੰਡਸਟਰੀ 'ਚ ਤੇ ਅਮਰਿੰਦਰ ਗਿੱਲ ਭਾਜੀ ਦੇ ਨਾਲ ਕਰੋਗੇ ਜਾਂ ਕਿਸੇ ਹੋਰ ਐਕਟਰ ਦੇ ਨਾਲ ਕਰੋਗੇ ਡੈਬਿਊ ਮੈਂ ਬਹੁਤ ਕਰਮਾਂ ਵਾਲਾ ਵੀ ਮੈਂ ਅੰਗਰੇਜ਼ ਦਾ ਪਾਰਟ ਬਣਿਆ ਇੱਕ ਬਹੁਤ ਜ਼ਿਆਦਾ ਵਧੀਆ ਅਤੇ ਇਹੀ ਗੱਲ ਦੀ ਸਾਰੇ ਸਲਾਹੁੰਦੀ ਇਹ ਚੀਜ਼ ਆ ਵੀ ਤੇਰਾ ਡੈਬਿਊ ਬਹੁਤ ਸੋਹਣਾ ਹੋਇਆ ਤੇਰੇ ਵਰਗਾ ਡੈਬਿਊ ਕਿਸੇ ਦਾ ਨਹੀਂ ਹੋਇਆ ਅੱਜ ਤੱਕ ਵੀ ਅੱਗੇ ਹੋਵੇ ਉਹ ਗੱਲ ਵੱਖਰੀ ਆ ਵੀ ਅੱਜ ਤੱਕ ਕਿਸੇ ਦਾ ਡੈਬਿਊ ਇੱਦਾਂ ਦਾ ਨਹੀਂ ਹੋਇਆ ਵੀ ਜਿੱਦਾਂ ਦਾ ਤੇਰਾ ਡੈਬਿਊ ਹੋਣਾ ਮਤਲਬ ਤੇਰੀ ਇੰਟਰੋਡਕਸ਼ਨ ਇੱਦਾਂ ਦੀ ਹੋਈ ਹੈ ਅਤੇ ਬਹੁਤ ਕਰਮਾਂ ਵਾਲਾ ਵੀ ਸਾਰੀ ਟੀਮ ਨੇ ਸਪੋਰਟ ਕੀਤੀ ਆ ਦੈਟਸ ਗੁੱਡ ਭਾਜੀ ਮਤਲਬ ਇਹ ਬੜਾ ਵੱਡਾ ਰਿਸਕ ਹੁੰਦਾ ਕਿ ਜਦੋਂ ਤੁਸੀਂ ਇੱਕ ਡਾਇਰੈਕਟਰ ਦੇ ਨਾਲ ਨਾ ਹਿੱਟ ਮੂਵੀ ਦੇ ਦਿਓ ਹਿੱਟ ਨਹੀਂ ਸੁਪਰ ਹਿੱਟ ਦੇ ਦਿਓ ਅਤੇ ਉਸ ਤੋਂ ਬਾਅਦ ਉਸ ਡਾਇਰੈਕਟਰ ਨੂੰ ਛੱਡ ਕੇ ਦੂਸਰੇ ਡਾਇਰੈਕਟਰ ਨਾਲ ਕੰਮ ਕਰੋ ਅਤੇ ਤੁਸੀਂ ਉਹ ਰਿਸਕ ਚੱਕਿਆ ਕਿਉਂ ਭਾਜੀ ਇੱਕ ਤਾਂ ਸਿਮਰ ਭਾਈ ਨੇ ਮੈਂ ਪਹਿਲਾਂ ਡੈਡੀ ਕੋਲ ਮੁੰਡੇ ਕਰ ਚੁੱਕਿਆ ਸੀਗਾ ਅਤੇ ਉਹ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਲੋਕਾਂ ਨੇ ਐਕਸੈਪਟ ਕੀਤਾ ਸੀ ਅਤੇ ਬਾਕੀ ਇਹ ਕਿ ਜਿਵੇਂ ਇਹ ਜਿਹੜੀ ਸਕ੍ਰਿਪਟ ਸੀ ਸਿਮਰ ਭਾਜੀ ਬਹੁਤ ਸੂਟ ਕਰਦੇ ਸੀ ਉਸ ਸਕ੍ਰਿਪਟ ਨੂੰ ਕਿਉਂਕਿ ਇੱਕ ਰੂਟਡ ਜੀ ਸਕ੍ਰਿਪਟ ਸੀਗੀ ਦੇਸੀ ਪਿੰਡਾਂ ਦੀਆਂ ਗੱਲਾਂ ਬਾਤਾਂ ਸੋ ਉਹਦੇ ਵਿੱਚ ਉਹ ਸਾਰੀਆਂ ਇਨਪੁੱਟ ਸਾਨੂੰ ਪੂਰੀ ਦੀ ਪੂਰੀ ਟੀਮ ਉਹ ਚਾਹੀਦੀ ਸੀ ਜਿਹਦੇ ਵਿੱਚ ਹਰ ਬੰਦਾ ਆਪਣੀ ਇਨਪੁੱਟ ਦੇ ਸਕੇ ਪੁਰਾਣੀਆਂ ਫਿਲਮਾਂ ਜਦੋਂ ਵੀ ਅਸੀਂ ਜਦੋਂ ਸਬਜੈਕਟ 'ਤੇ ਕੰਮ ਕਰ ਰਹੇ ਸੀਗੇ ਅਤੇ ਅਸੀਂ ਪੁਰਾਣੀਆਂ ਫਿਲਮਾਂ ਦੇਖੀਆਂ 1945 ਤੋਂ ਪਹਿਲਾਂ ਦੀਆਂ ਪੰਜਾਬੀ ਫਿਲਮਾਂ ਕਿਹੜੀਆਂ ਹੁੰਦੀਆਂ ਸੀ ਅਸੀਂ ਸਾਰੇ ਉਹਨਾਂ ਦੀ ਫੁਟੇਜ ਦੇਖੀ ਪੁਰਾਣੀ ਵੈਸੇ ਫੁਟੇਜ ਦੇਖੀ ਰੀਅਲ ਡਾਕੂਮੈਂਟਰੀਜ਼ ਦੇਖੀਆਂ ਅਤੇ ਸਾਨੂੰ ਇੱਕ ਗੱਲ ਲੱਗੀ ਕਿ ਉਹ ਪੁਰਾਣੀਆਂ ਫਿਲਮਾਂ ਦੇ ਵਿੱਚ ਵੀ ਨਾ ਜਿਹੜਾ ਪਹਿਰਾਵਾ ਵੀ ਸੀ ਬੋਲਣ ਦਾ ਤਰੀਕਾ ਵੀ ਸੀ ਉਹ ਥੋੜ੍ਹਾ ਸ਼ਹਿਰੀ ਸੀ ਜੀ ਅਤੇ ਅਸੀਂ ਇਹ ਕੋਸ਼ਿਸ਼ ਸੀਗੀ ਕਿ ਰੀਅਲ ਦੇ ਜਿੰਨਾ ਨੇੜੇ ਹੋ ਸਕਦਾ ਮਤਲਬ ਫੋਟੋਗ੍ਰਾਫਸ ਦੇ ਵਿੱਚ ਹੋਰ ਪਹਿਰਾਵੇ ਆ ਫਿਲਮਾਂ ਦੇ ਵਿੱਚ ਹੋਰ ਸੀਗੇ ਉਦੋਂ ਅਤੇ ਸਾਨੂੰ ਸੀਗਾ ਰੀਅਲ ਦੇ ਜਿੰਨਾ ਵੀ ਨੇੜੇ ਹੋ ਸਕੇ ਉੱਦਾਂ ਦਾ ਅਸੀਂ ਕੰਮ ਕਰੀਏ ਭਾਵੇਂ ਉਹ ਬੋਲੀ ਦੀ ਵੀ ਗੱਲ ਹੈ ਜਾਂ ਛੋਟੇ ਛੋਟੇ ਇੰਸੀਡੈਂਟਸ ਅਸੀਂ ਵਿੱਚ ਕਾਫੀ ਚੱਕੇ ਜਿਹੜੇ ਬੈਕਗ੍ਰਾਉਂਡ 'ਚ ਚੱਲਦੇ ਰਹਿੰਦੇ ਆ ਟੀਜ਼ਰ 'ਚ ਵੀ ਕੁਛ ਇਦਾਂ ਦੀਆਂ ਚੀਜ਼ਾਂ ਪਾਈਆਂ ਹਾਂਜੀ ਮੈਂ ਉਹ ਸੱਟ ਦੇ ਉੱਤੇ ਉਹ ਦਵਾਈ ਲਵਾਉਣਾ ਤੇ ਉਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਪੁਰਾਣੀਆਂ ਜਿਹੜੀਆਂ ਜਿਨ੍ਹਾਂ ਨੂੰ ਲੋਕੀ ਕਨੈਕਟ ਕਰ ਸਕਣ ਜਿਨ੍ਹਾਂ ਨੂੰ ਕਿਉਂਕਿ ਉਹ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਹੁਣ ਵੀ ਪਿੰਡਾਂ ਦੇ ਵਿੱਚ ਉਹ ਗੱਲਾਂ ਜਿਹੜੀਆਂ ਚੱਲਦੀਆਂ ਸਾਨੂੰ ਅੱਜ ਦੇ ਸ਼ਹਿਰਾਂ ਦੇ ਵਿੱਚ ਜਾਂ ਹੁਣ ਦੀ ਸੋਸਾਇਟੀ ਦੇ ਵਿੱਚ ਮਿਸਿੰਗ ਆ ਤੇ ਉਹ ਇੱਕ ਯਾਦ ਕਰਾਉਣਾ ਸਟੋਰੀ ਨਹੀਂ ਆਈ ਹੋਪ ਭਾਜੀ ਇਹ ਮੂਵੀ ਸੁਪਰ ਡੂਪਰ ਹਿੱਟ ਜਾਊਗੀ ਭਾਜੀ ਭਾਜੀ ਤੁਸੀਂ ਪਹਿਲੀ ਮੂਵੀ ਕਰ ਰਹੇ ਹੋ ਬੰਦਾ ਨਰਵਸ ਹੁੰਦਾ ਕੈਮਰੇ ਸਾਹਮਣੇ ਕਿਉਂਕਿ ਜੋ ਤੁਸੀਂ ਗਾਣੇ ਕਰਦੇ ਹੋ ਗਾਣੇ 'ਚ ਐਕਟ ਕਰਦੇ ਹੋ ਉਹ ਥੋੜ੍ਹਾ ਡਿਫਰੈਂਟ ਆ ਮੂਵੀ ਦੇ ਵਿੱਚ ਕੋਈ ਇੱਦਾਂ ਦਾ ਸੀਨ ਸੀ ਜਿਹੜਾ ਤੁਹਾਨੂੰ ਬੜੀ ਮੁਸ਼ਕਲ ਹੋਈ ਹੋਵੇ ਕਿ ਯਾਰ ਆਹ ਤਾਂ ਪੰਗਾ ਪੈ ਗਿਆ ਇਹਨੂੰ ਕਿੱਦਾਂ ਕੱਢਣਾ ਪਹਿਲੇ ਦਿਨ ਜਦੋਂ ਗਿਆ ਸੀਗਾ ਮੈਂ ਫਸਟ ਟਾਈਮ ਹੈ ਨਾ ਫਸਟ ਟਾਈਮ ਜਾ ਕੇ ਇੱਕ ਜਦੋਂ ਐਕਟ ਕਰਨਾ ਨਾ ਮੈਂ ਆਪਣਾ ਡਾਇਲੋਗ ਬੋਲਣਾ ਉਹ ਬਹੁਤ ਈਜ਼ੀ ਹੁੰਦਾ ਜਦੋਂ ਦੂਜਾ ਬੰਦਾ ਸਾਹਮਣੇ ਡਾਇਲੋਗ ਬੋਲਦਾ ਉਹਦੇ ਐਕਸਪ੍ਰੈਸ਼ਨ ਯਾਰ ਕੀ ਬੋਲਦਾ ਪਿਆ ਅਤੇ ਮੈਂ ਇਹਦਾ ਕੀ ਅੱਗੋ ਇਹਦੀ ਕੀ ਟ੍ਰੀਟਮੈਂਟ ਕਰਾਂ ਆਪਣੇ ਐਕਸਪ੍ਰੈਸ਼ਨ ਸੀ ਵੀ ਮੈਨੂੰ ਦੱਸਾਂ ਕਿ ਇਹਨੂੰ ਵੀ ਮੈਨੂੰ ਕੀ ਫੀਲ ਹੁੰਦਾ ਪਿਆ ਉਹ ਥੋੜ੍ਹੀ ਔਖਾ ਸੀਗਾ ਕੰਮ ਹੁਣ ਇਹਨਾਂ ਨੇ ਸਪੋਰਟ ਕੀਤੀ ਜਦੋਂ ਇਹਨਾਂ ਦਾ ਸ਼ਾਰਟ ਹੁੰਦਾ ਸੀ ਅਤੇ ਉਦੋਂ ਤਾਂ ਇਹਨਾਂ ਸੈੱਟ 'ਤੇ ਹੋਣਾ ਹੀ ਹੋਣਾ ਜਦੋਂ ਮੇਰਾ ਸ਼ਾਰਟ ਹੁੰਦਾ ਸੀ ਇਹਨਾਂ ਦਾ ਨਹੀਂ ਸੀ ਸ਼ਾਰਟ ਹੁੰਦਾ ਇਹ ਤਾਂ ਵੀ ਕੁਰਸੀ ਡਾਕ ਉੱਥੇ ਬੈਠੇ ਹੁੰਦੇ ਸੀ ਵੇਖਦੇ ਸੀਗੇ ਮੋਨੀਟਰ 'ਤੇ ਬਹਿ ਕੇ ਪੀ ਐੱਮ ਈ ਕੀ ਕਰਦਾ ਪਿਆ ਜੇ ਕੋਈ ਚੀਜ਼ ਆ ਤਾਂ ਇਹਨਾਂ ਨੇ ਆਪ ਆ ਕੇ ਦੱਸਣਾ ਅੰਬਰ ਭਾਜੀ ਨੇ ਆਪ ਆ ਕੇ ਦੱਸਣਾ ਸਿਮਰ ਭਾਜੀ ਨੇ ਮੇਰੀ ਸਪੋਰਟ ਸਪੋਟ ਬਾਏ ਤੋਂ ਲੈ ਕੇ ਡਾਇਰੈਕਟਰ ਐਕਟਰ ਐਕਟ੍ਰੈਸ ਤੱਕ ਉਹਨਾਂ ਨੇ ਕੀਤੀ ਆ ਸਪੋਟ ਬਾਏ ਤੋਂ ਲੈ ਕੇ ਸਾਡੀ ਸਾਰੀ ਟੀਮ ਜਿੱਦਣ ਗਏ ਸਾਰੇ ਇਮੋਸ਼ਨਲ ਸੀਗੇ ਕਿਉਂ ਰੋਣ ਵਾਲੀ ਮੂੰਹ ਸੀਗੇ ਜਿੱਦਣ ਪੈਕਅਪ ਹੋਇਆ ਸਾਰਿਆਂ ਦਾ ਵੀ ਸਾਰੀ ਟੀਮ ਇਮੋਸ਼ਨਲ ਇੱਕ ਸਾਹ ਸੀ ਅਸੀਂ ਖੁਦ ਉੱਦਾਂ ਸੀ ਵੀ ਉਸ ਤੋਂ ਬਾਅਦ ਹਫ਼ਤਾ 10 ਦਿਨ ਉਹਨਾਂ ਦੇ ਕੰਟੀਨਿਊਸਲੀ ਸਪੋਟ ਬਾਏ ਮੇਕਅਪ ਸਾਰਿਆਂ ਦੇ ਫੋਨ ਆਈ ਗਏ ਭਾਜੀ ਅਗਲੀ ਕਦੋਂ ਸ਼ੁਰੂ ਕਰਨੀ ਹੈ ਜੀ ਮੈਂ ਇਹਨੂੰ ਪਹਿਲਾਂ ਇੱਕ ਵਾਰੀ ਨਿਬੇੜੀ ਆਪਾਂ ਸਿਰੇ ਲਈਏ ਫਿਰ ਕਰਦੇ ਹਾਂ ਪਾਰਟ ਸ਼ੁਰੂ ਕਿਹੜਾ ਪਹਿਲਾ ਡਾਇਲੋਗ ਸੀ ਭਾਈ ਉਹ ਪਹਿਲਾ ਡਾਇਲੋਗ ਸੀਗਾ ਉਹ ਟਿੱਲੇ ਵਾਲੇ ਸ਼ਾਟ ਵਿੱਚ ਉੱਥੇ ਉਹ ਮੇਰੇ ਹੁਣ ਖੈਰ ਡਾਇਲੋਗ ਵੀ ਨਹੀਂ ਯਾਦ ਹੋਣਾ ਉੱਥੇ ਜਾ ਕੇ ਮਤਲਬ ਤੁਸੀਂ ਫਿਲਮ ਦੇ ਵਿੱਚ ਚੌਥਾ ਪੰਜਵਾਂ ਸੀਨ ਆ ਉਹ ਪਹਿਲਾ ਸੀਗਾ ਉੱਥੇ ਥੋੜ੍ਹਾ ਨਰਵਸ ਸੀਗਾ ਫਿਰ ਦੂਜੇ ਦਿਨ ਫਿਰ ਮੈਨੂੰ ਕੱਪੜੇ ਵੀ ਮੇਰੇ ਹਿਸਾਬ ਜਿਹਦੇ ਮਿਲੇ ਫਿਰ ਰੱਬ ਸੁੱਖ ਰੱਖੇ ਉਦੋਂ ਬਾਅਦ ਤਾਂ ਚੱਲੇ ਹੀ ਆ ਜਿਵੇਂ ਵੈਰੀ ਨਾਈਸ ਅੱਛਾ ਭਾਈ ਇਸ ਮੂਵੀ 'ਚ ਤੁਹਾਡਾ ਫੇਵਰੇਟ ਗਾਣਾ ਕਿਹੜਾ ਇਹਦੇ ਵਿੱਚ ਇੱਕ ਸੈਡ ਸੌਂਗ ਹੈ ਉਹ ਮੈਨੂੰ ਕਾਫੀ ਪਸੰਦ ਹੈ ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ ਕੁਝ ਮੇਰੇ ਰੋਣ ਦੀਆਂ ਤੇਰੇ ਵੱਖ ਹੋਣ ਦੀਆਂ ਲਾਉਣਾ ਗਲ ਦੇ ਨਾ ਤੈਨੂੰ ਮੈਂ ਅੱਖਾਂ ਫੇਰ ਭਰਨੀਆਂ ਨੇ ਜਦ ਮਿਲ ਕੇ ਬੈਠਾਂਗੇ
की होया जे छड के तुर गई प्यार सोनिए गूड़ा की होया जे बाही पौना होर किसे दा चूड़ा नहीं असी मन समझा लांगे दिन कट लांगे जर जर के सारी उम्र लंघा लांगे तैनू चेते कर कर के सारी उम्र लंघा लांगे तैनू चेते कर कर के वेरी नाइस भाई बढ़िया गाया तुसी फिर मूवी दे विच कोई गाना क्यों नहीं गाया मूवी दे विच हैगा साडा एक हैगा आमो सामने टप्पे ओ हुण तुहानू उत्थे सुनावांगा अज नहीं सुनावांगा अच्छा लाइव असीं जल्दी असीं कर देना उहनू रिलीज़ करदे आं हफ्ते दे विच विच ओके सरप्राइज़ आ तुहाडे सारे नाल एक होर प्रमोशनल सॉन्ग फिल्म दा उसी एक दो दिन दे विच रिलीज़ कर रहे आं बहुत ज्यादा वधिया अच्छा तुसीं मैनूं दसो भाजी कि जिद्दां हुण अज दे टाइम दे विच ते जिहड़ा तुसीं मूवी च दिखाया ना कि जिहड़ी घर वाली आ उहदी शकल विआह बाद देखदे हुंदे सी विआह हुण तों बाद ते अज दे टाइम च तां पहलां पता लग जांदी उहदा कोई फायदा जां नुकसान हैगा दोनों चीज़ां पहलों ठीक फायदा उहदा ऐ भी कुड़ी वाला आला दुआला कोई वेख्या नहीं सी हुंदा किसी ने चलो उदो एक हिसाब का विआह एक जिवें फॉर्मैलिटी है भी होना जरूरी है जी तो उदो हुण जिवें जो चक्को पड़दा तो उस बाद पता लगता सी भी दीवे नूं फूक है जिहड़ी चा ना मारने के गुस्से ना उहदा मतलब ऐ सी जगों उस कुड़ी सोहणी है तो बड़ा समाइल नाल आ रहा जी बड़ी घेंट फूक वजदी पई है जी चलो जी रब का शुक्र है कुड़ी सोहनी तो उधरों जो कुड़ी कई बार मिरर का रंग कणक बन्ना हो गया अगों तो वट चढ़ जाता वे कोई आह की दे तेरबा पर ਵਿਆਹ ਤੋਂ ਬਾਅਦ ਵੀ ਘੁੰਡ ਰਹਿੰਦਾ ਹੀ ਸੀਗਾ ਹਾਂਜੀ ਕਾਫੀ ਟਾਈਮ ਕਈ ਵਾਰ ਪਛਾਣ ਨਹੀਂ ਸੀ ਰਹਿੰਦੀ ਬੰਦੇ ਨੂੰ ਮਤਲਬ ਨਹੀਂ ਅੱਜ ਕੱਲ ਵੀ ਪਿੰਡਾਂ ਦੇ ਵਿੱਚ ਕਈ ਲੇਡੀਜ਼ ਹੁੰਦੀਆਂ ਨੇ ਸਾਡੇ ਆਪਦੇ ਪਿੰਡ ਆ ਵੀ ਉਹ ਆਪਣੇ ਜੇਠ ਤੋਂ ਜਾਂ ਸਹੁਰੇ ਤੋਂ ਜਾਂ ਦਾਦੇ ਚਾਚੇ ਤਾਏ ਤੋਂ ਹਨਾ ਸਾਰਿਆਂ ਤੋਂ ਘੁੰਡ ਕੱਢ ਕੇ ਰੱਖਦੀਆਂ ਵਾ ਉਹ ਅਜੇ ਵੀ ਹੈਗੇ ਅਸੀਂ ਨਾ ਬਜ਼ੁਰਗਾਂ ਤੋਂ ਬੜੀਆਂ ਪੁਰਾਣੀਆਂ ਚੀਜ਼ਾਂ ਇਹੋ ਜਿਹੀਆਂ ਪੁੱਛੀਆਂ ਜੀ ਜਿਵੇਂ ਫਿਲਮ ਦੇ ਵਿੱਚ ਤੇ ਕੁਝ ਇਨਕਲੂਡ ਕੀਤੀਆਂ ਪਰ ਬਹੁਤ ਸਾਰੇ ਕਿੱਸੇ ਇਹੋ ਜਿਹੇ ਸੀਗੇ ਵੀ ਜਿਹੜੇ ਮਤਲਬ ਸੁਣ ਕੇ ਪੁਰਾਣੇ ਹੈਰਾਨੀ ਹੁੰਦੀ ਸੀ ਜਿਵੇਂ ਇੱਕ ਕਿਸੇ ਨੇ ਗੱਲ ਇਹ ਦੱਸੀ ਸੀ ਕਿ ਕੋਈ ਪਿੰਡ ਦੇ ਵਿੱਚ ਕੋਈ ਵਿਆਹ ਹੀ ਆਈ ਨਵੀਂ ਜੀ ਤੇ ਉਹ ਘੁੰਡ ਇੰਨਾ ਜ਼ਿਆਦਾ ਕੱਢ ਕੇ ਰੱਖਣਾ ਪਿਆ ਵੀ ਉਹਨੂੰ ਯਾਦ ਹੀ ਭੁੱਲ ਗਿਆ ਉਹ ਹਮੇਸ਼ਾ ਅੱਖਾਂ ਮੀਟ ਕੇ ਰੱਖਣ ਲੱਗ ਪਈ ਕਿ ਅੱਖਾਂ ਖੋਲੀ ਦੀਆਂ ਵੀ ਆ ਉਹ ਦਿਮਾਗ 'ਚੋਂ ਨਿਕਲ ਗਈ ਗੱਲ ਹਨਾ ਤੇ ਉਹ ਤੁਰੇ ਜਾਣਾ ਤੇ ਉਹ ਅੱਖਾਂ ਬੰਦ ਕਰਕੇ ਤੁਰੇ ਜਾਣਾ ਤੇ ਉਹ ਕਿਸੇ ਤੋਂ ਇੱਕ ਦਿਨ ਵੱਜੀ ਤੇ ਸਾਰੇ ਪਿੰਡ 'ਚ ਰੌਲਾ ਪੈ ਗਿਆ ਵੀ ਕੁੜੀ ਤੈਨੀ ਆ ਉਹ ਬਾਅਦ 'ਚ ਪਤਾ ਲੱਗਿਆ ਵੀ ਉਹਨੇ ਵਿਚਾਰੀ ਨੇ ਘੁੰਡ ਦਾ ਕਰਕੇ ਉਹਨੂੰ ਪਤਾ ਹੀ ਨਹੀਂ ਕਿ ਅੱਖਾਂ ਖੋਲਣੀ ਤੁਸੀਂ ਫਿਲਮ 'ਚ ਪਾਇਆ ਸੀ ਨਹੀਂ ਫਿਲਮ 'ਚ ਨਹੀਂ ਪਾਇਆ ਆਲਰਾਈਟ ਅੱਛਾ ਭਾਜੀ ਤੁਸੀਂ ਕੋਈ ਦੋ ਆਦਤਾਂ ਜਿਹੜੀਆਂ ਭਾਜੀ ਤੋਂ ਤੁਸੀਂ ਇੰਪ੍ਰੈਸ ਹੋਏ ਕਿ ਯਾਰ ਕੀ ਬਾਤ ਹੈ ਕਿਉਂਕਿ ਨਾਲ ਰਹਿ ਕੇ ਬੰਦੇ ਦਾ ਜ਼ਿਆਦਾ ਪਤਾ ਲੱਗਦਾ ਕੋਈ ਦੋ ਆਦਤਾਂ ਭਾਜੀ ਦੀਆਂ ਵੀ ਨਿਰੀ ਰਿਸਪੈਕਟ ਹੀ ਕਿਸੇ ਨੂੰ ਐਵੇਂ ਗਲਤ ਨਹੀਂ ਬੋਲਣਾ ਕਿਸੇ ਨੂੰ ਉੱਚਾ ਨਹੀਂ ਬੋਲਣਾ ਤੇ ਆਪਣੇ ਕੰਮ ਤੱਕ ਮਤਲਬ ਰੱਖ ਤੇ ਪੂਰਾ ਡੀਸੈਂਟ ਜਾ ਹੋ ਕੇ ਗਾਂ ਚਾਰ ਤੇ ਉਹ ਮੈਂ ਫਿਲਮ ਦੇ ਵਿੱਚ ਵੀ ਤੇ ਹੁਣ ਵੀ ਤੈਨੂੰ ਪਤਾ ਲੱਗਿਆ ਹੋਣਾ ਭਾਈ ਨੇ ਤੁਹਾਨੂੰ ਪਤਾ ਲੱਗਿਆ ਹੋਣਾ ਹੁਣ ਥੋੜਾ ਥੋੜਾ ਲੱਗ ਰਿਹਾ ਤੁਹਾਨੂੰ ਪਤਾ ਲੱਗਿਆ ਹੋਣਾ ਹੁਣ ਵੀ ਲਾਈਕ ਕਾਫੀ ਚੇਂਜ ਆ ਗਿਆ ਜੇ ਮੈਂ ਖੁਦ ਵੀ ਕਹਿੰਦਾ ਪਹਿਲਾਂ ਇੱਕ ਟਾਈਪ ਦਾ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਫੁਕਰਾ ਟਾਈਪ ਹੁੰਦਾ ਸੀ ਹਨਾ ਤੇ ਹੁਣ ਜਦੋਂ ਆਪਾਂ ਹੌਲੀ ਹੌਲੀ ਬੰਦਾ ਪ੍ਰੋਫੈਸ਼ਨ ਦੇ ਵਿੱਚ ਵੜਦਾ ਹਾਂਜੀ ਤੇ ਉਹਨਾਂ ਚੀਜ਼ਾਂ ਦਾ ਪਤਾ ਲੱਗਦਾ ਰਹਿੰਦਾ ਤੇ 3-4 ਸਾਲ ਹੋ ਗਏ ਇਹੀ ਸਮਝਾਉਂਦੇ ਆਏ ਆ ਇਹ ਵੀ ਤੇ ਇਹਨਾਂ ਦੇ ਬ੍ਰਦਰ ਵੀ ਕਾਰਜ ਭਾਜ ਵੀ ਸਾਨੂੰ ਇਹੀ ਸਮਝਾਉਂਦੇ ਆ ਵੀ ਐਵੇਂ ਇਦਾਂ ਨਹੀਂ ਇਦਾਂ ਹੋਣਾ ਆਲਰਾਈਟ ਅੱਛਾ ਭਾਜੀ ਭਾਜੀ ਦੀ ਕੋਈ ਚੰਗੀ ਆਦਤ ਜਿਹੜੀ ਤੁਹਾਨੂੰ ਲੱਗੀ ਹੋਵੇ ਇਹ ਡੈਡੀਕੇਟਡ ਬਹੁਤ ਆ ਆਪਣੇ ਕੰਮ ਦੇ ਮੈਂ ਡੈਡੀਕੇਟਡ ਤੁਸੀਂ ਵੀ ਬਹੁਤ ਹੋ ਬਾਈ ਨਹੀਂ ਮੈਂ ਡੈਡੀਕੇਟ ਨੂੰ ਮੈਂ ਥੋੜਾ ਜਿਹਾ ਲੇਜ਼ੀ ਆ ਕਈਆਂ ਗੱਲਾਂ 'ਚ ਉਹਨਾਂ ਨੂੰ ਮੈਨੂੰ ਇਹ ਗੱਲਾਂ ਦੱਸਦਾ ਸਮਝਾਉਂਦਾ ਰਹਿੰਦਾ ਹੁੰਦਾ फेसबुक से अपडेट करो सोशल मीडिया से एक्टिव हो फिर मैं उन्होंने गलों से लेज़ी है हूँ मैं हौली हौली मैं भी चेंज कर रहा अपने आप में अच्छा भाजी थोनू की लगता कि अज के टाइम कुड़ियों मुंडे की कौन गल बारे पता होना चाहिए सारा कुछ पता होना चाहिए मेरे हिसाब न हरेक चीज़ का तो उक्की बुक्की मैं पता कि सवाल पूछना चाह रहे हो मैं गर्लफ्रेंड बॉयफ्रेंड रिलेशन ये वो सारा कुछ नहीं कली कली शाय पता हो बंद कुड़ी भी पता हो मुंडे भी पता हो ਰਿਲੇਸ਼ਨ ਆ ਤਾਂ ਬਣੇ ਰਹਿੰਦੇ ਆ ਤੇ ਤਾਂ ਬੰਦਾ ਸੁਖੀ ਰਹਿੰਦਾ ਆਲਰਾਈਟ ਅੱਛਾ ਭਾਜੀ ਇਸ ਮੂਵੀ ਦੇ ਵਿੱਚ ਜਿੰਨੇ ਤੁਸੀਂ ਗਾਣੇ ਕੀਤੇ ਤੁਹਾਡੇ ਕੋ ਸਟਾਰਸ ਸਾਰਿਆਂ ਨੇ ਤੁਹਾਨੂੰ ਸਪੋਰਟ ਕੀਤਾ ਤੁਸੀਂ ਸੀਨੀਅਰ ਸੀਗੇ ਤੁਹਾਨੂੰ ਕੀ ਲੱਗਦਾ ਕਿ ਇਸ ਫਿਲਮ ਨੂੰ ਲੋਕੀ ਕਿਉਂ ਦੇਖਣ ਜਾਣਗੇ ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਕਿਉਂਕਿ ਫਿਲਮ ਦੀ ਸਟੋਰੀ ਇੱਕ ਐਂਟਰਟੇਨਿੰਗ ਫਿਲਮ ਹੈ ਪਹਿਲੀ ਗੱਲ ਜੀ ਪਰ ਉਹਦਾ ਜਿਹੜਾ ਬੈਕਡ੍ਰੌਪ ਹੈ ਪੁਰਾਣੇ ਸਮੇਂ ਦਾ ਉਹਦੇ ਵਿੱਚ ਬਹੁਤ ਸਾਰੀਆਂ ਇੰਟਰਸਟਿੰਗ ਗੱਲਾਂ ਇਹੋ ਜੀਆਂ ਕਿ ਜਿਹੜੀਆਂ ਮੇਰੇ ਖਿਆਲ ਟ੍ਰੇਲਰ ਸਾਰਿਆਂ ਨੇ ਦੇਖ ਹੀ ਲਿਆ ਉਹਨਾਂ ਨੂੰ ਮਤਲਬ ਕਿ ਫੈਮਿਲੀ ਮੂਵੀ ਹੈ ਇੱਕ ਫੈਮਿਲੀ ਮੂਵੀ ਹੈ ਪਰ ਇਹ ਆ ਕਿ ਹਰ ਏਜ ਗਰੁੱਪ ਵਾਲੇ ਬੱਚੇ ਆ ਕੇ ਆਪਣੇ ਬਜ਼ੁਰਗਾਂ ਨੂੰ ਪੁੱਛਣਗੇ ਕਿ ਹੋਰ ਗੱਲਾਂ ਦੱਸੋ ਪੁਰਾਣੇ ਸਮੇਂ ਦੀ ਇਹਦੇ ਸਿਰਫ ਲੋਕਾਂ ਨੇ ਸਾਡੇ ਮੂੰਹ ਨਹੀਂ ਵੇਖਣੇ ਜਿਹੜੇ ਵਿੱਚ ਆਰਟਿਸਟ ਆ ਜਾਂ ਭਾਜੀ ਹੁਣੀ ਮਤਲਬ ਕਾਫੀ ਟਾਈਮ ਦੇ ਸਟਾਰ ਹਨ ਇਹ ਲੋਕੀ ਸਿਰਫ ਸਾਡੇ ਮੂੰਹ ਨਹੀਂ ਵੇਖਣੇ ਉਹਦੇ 'ਚ ਤੁਹਾਨੂੰ ਉੱਥੇ
ਕੱਚੇ ਘਰ ਓਵਰਆਲ ਫਿਲਮ ਪਿੱਤਲ ਦੇ ਭਾਂਡੇ ਤੁਹਾਨੂੰ ਮਿਲਣਗੇ ਊਠ ਘੋੜੇ ਬੋਤੇ ਜਿਹੜੇ ਕਈ ਨਵੀਆਂ ਫਿਲਮਾਂ 'ਚ ਨਹੀਂ ਵਿਖਾਈ ਗਈਆਂ ਉਹ ਚੀਜ਼ਾਂ ਉਹ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਆਲਾ ਦੁਆਲਾ ਕੀ ਚੱਲਣ ਡਿਆ ਕੀ ਉਹਦੇ ਵਿੱਚ ਮਿਊਜ਼ਿਕ ਚੱਲਦਾ ਪਿਆ ਤੇ ਕੀ ਹੋਰ ਲੋਕੀ ਕੀ ਕਰਦੇ ਪਿਆ ਸਾਈਡ ਸਪੋਰਟਿੰਗ ਕੈਰੈਕਟਰ ਟਰੱਕ ਭਾਂਡਿਆਂ ਦਾ ਸੀਗਾ ਜਿਹੜਾ ਅਲੱਗ ਅਲੱਗ ਥਾਵਾਂ ਤੋਂ ਇਕੱਠੇ ਕੀਤੇ ਗਏ ਸੀ ਭਾਂਡੇ ਸਾਰੇ ਅਲੱਗ ਅਲੱਗ ਐਡੇ ਗਲਾਸ ਕੀ ਸਾਡੇ ਆਰਟ ਡਾਇਰੈਕਟਰ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਸਾਰਾ ਕੁਝ ਅੱਛਾ ਭਾਜੀ ਤੁਹਾਨੂੰ ਲੱਗਦਾ ਕਿ ਜਿਹੜਾ ਭਾਜੀ ਦਾ ਕੈਰੈਕਟਰ ਰੀਅਲ ਲਾਈਫ 'ਚ ਹੈ ਤੇ ਜੋ ਫਿਲਮ 'ਚ ਤੁਸੀਂ ਦਿਖਾਇਆ ਉਹ 'ਚ ਕੋਈ ਡਿਫਰੈਂਸ ਹੈਗਾ ਨਹੀਂ ਕਾਫੀ ਡਿਫਰੈਂਸ ਹੈ ਉਹਦੇ ਵਿੱਚ ਰੀਅਲ ਲਾਈਫ 'ਚ ਜਿੱਦਾਂ ਭਾਜੀ ਬਹੁਤ ਬੋਲਦੇ ਨੇ ਮੈਂ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ ਉਦਾਂ ਵੀ ਜਾਂਦਾ ਨਾ ਕੋਈ ਚੀਜ਼ ਨਹੀਂ ਹੁੰਦਾ ਬੋਲਣ ਵਾਲੀ ਗੱਲ ਨਾ ਬੋਲਣ ਦੀ ਗੱਲ ਹੋ ਰਿਹਾ ਕੋਈ ਚੀਜ਼ਾਂ ਤੇ ਮਿਲਦੀਆਂ ਨਹੀਂ ਪਰ ਉਹ ਕੈਰੈਕਟਰ ਫਿਲਮ ਦੇ ਵਿੱਚ ਬਹੁਤ ਅਲੱਗ ਜਿਹਾ ਕੈਰੈਕਟਰ ਹੈ ਇਹ ਅਸਲ ਲਾਈਫ 'ਚ ਉਹ ਜਿਹਾ ਬਿਲਕੁਲ ਨਹੀਂ ਨਹੀਂ ਕਲੀਅਰ ਕਹਿ ਦੋ ਜਿਵੇਂ ਫਿਲਮ ਦੇ ਵਿੱਚ ਫਲਰਟੀ ਆ ਤੇ ਮੈਂ ਉਹ ਹੈ ਨਹੀਂ ਉਹ ਗੱਲ ਦੱਸੋ ਉਹ ਫਿਰ ਮੈਂ ਕਿਹਾ ਪਹਿਲਾਂ ਕਲੀਅਰ ਕਰ ਲਈ ਤੁਸੀਂ ਡੀਸੈਂਟ ਹੋ ਤੁਸੀਂ ਹਾਂ ਅੱਛਾ ਭਾਜੀ ਨੂੰ ਜੇ ਤੁਸੀਂ ਅਮਰਿੰਦਰ ਭਾਈ ਨੂੰ ਇੱਕ ਵਾਰ 'ਚ ਡਿਸਕ੍ਰਾਈਬ ਕਰਨਾ ਹੋਵੇ ਤਾਂ ਕਿੱਦਾਂ ਕਰੋਗੇ ਇਹ ਬੈਸਟ ਪਰਸਨ ਦਾ ਸਾਰਾ ਕੁਝ ਹੀ ਭਾਜੀ रोमांटिक डेट ते जाने दा मौका दिता जांदा सोनम बाजवा नीरू बाजवा या फिर सरवीन चावला किहदे नाल जाओगे सोनम बाजवा ऑलराइट भाजी ਭੌਂਕਿਆਂ ਦਾ ਡਾਇਲੋਗ ਜਿਹੜਾ ਤੁਸੀਂ ਫਿਲਮ ਦੇ ਵਿੱਚ ਬੋਲਿਆ ਬਹੁਤ ਘੈਂਟ ਮਤਲਬ ਬਹੁਤ ਘੈਂਟ ਰਿਸਪੌਂਸ ਮਿਲਦਾ ਹੈ ਨਾ ਉਹਦਾ ਜੇ ਉਹ ਭਾਜੀ ਤੁਸੀਂ ਬੋਲਦੇ ਤੇ ਕਿੱਦਾਂ ਬੋਲਦੇ ਭੌਂਕਿਆਂ ਵਾਲਾ ਹਾਂ ਅਸੈਪਟ ਨਹੀਂ ਸੀ ਕਰਨਾ ਕਿਸੇ ਨੇ ਬੱਚਾ ਉਹ ਨਹੀਂ ਕਰਨਾ ਸੀ ਭਾਜੀ ਦਾ ਮੂੰਹ ਵੇਖ ਕੇ ਨਹੀਂ ਅਸੈਪਟ ਕਰਨਾ ਕਹੇ ਨੇ ਇਹ ਲੱਗਦੇ ਨਹੀਂ ਭਾਜੀ ਉਦੋਂ ਦੇ ਨਹੀਂ ਨਹੀਂ ਜਿਵੇਂ ਬੋਲਦੇ ਤੇ ਜਿਹੜੇ ਹਿਸਾਬ ਨਾਲ ਇਹਨੇ ਬੋਲਿਆ ਉਦਾਂ ਹੀ ਬੋਲਣਾ ਪੈਣਾ ਸੀ ਕਿਉਂਕਿ ਪਰਫੈਕਟ ਉਹ ਇਹਨਾਂ ਨੇ ਕਹਿ ਕੇ ਉਦਾਂ ਬੁਲਵਾਇਆ ਇਦਾਂ ਬੋਲ ਅਮੀ ਇਦਾਂ ਬੋਲ ਕਿਉਂਕਿ ਉਹ ਬੋਲਣਾ ਤਾਂ ਹੁੰਦਾ ਇਹਨਾਂ ਨੂੰ ਵੀ ਹਾਂ ਕਿਉਂਕਿ ਉਹ ਐਕਚੁਅਲੀ ਐਕਚੁਅਲੀ ਉਹ ਬੰਦਾ ਉਹ ਜਿਹੜੀ ਗੱਲ ਹੈ ਉਹ ਕਿਉਂਕਿ ਉਹ ਪੰਚ ਨਹੀਂ ਮਾਰਿਆ ਉਹ ਮਤਲਬ ਦਿਲੋਂ ਵਿਚਾਰਾ ਕਹਿ ਰਿਹਾ ਕਹਿੰਦਾ ਪਿੰਡ ਵੀ ਭੌਂਕਿਆਂ ਦੇ ਵਜਦੇ ਨੇ ਉਦਾਂ ਵੀ ਹੋਰ ਵੀ ਗੱਲ ਨਹੀਂ ਮੈਂ ਹੋਰ ਵੀ ਗੱਲ ਵੀ ਫਿਲਮ ਦੇ ਵਿੱਚ ਕੋਈ ਨਜਾਇਜ਼ ਨਹੀਂਗਾ ਉਹ ਪਾਇਆ ਵੀ ਲੋਕੀ ਆਹ ਚੀਜ਼ ਨੂੰ ਵੇਖ ਕੇ ਹੱਸਣ ਨਾ ਤੁਸੀਂ ਫਿਲਮ ਦੇ ਵਿੱਚ ਜਿਹੜੇ ਡਾਇਲੋਗ ਆ ਹੁਣ ਜਿਵੇਂ ਬਿੰਨੂ ਭਾਈ ਦਾ ਡਾਇਲੋਗ ਆ ਵੀ ਤੈਨੂੰ ਮਾਸੀ ਦੀ ਕੁੜੀ ਦੇ ਮਾਮੇ ਦੀ ਕੁੜੀ ਦਾ ਸਾਕ ਕਰਾ ਦੇਣਾ ਉਹ ਪਹਿਲਾਂ ਨਹੀਂ ਸਮਝ ਆਉਂਦੀ ਚਾਰ ਵਾਰੀ ਬੰਦਾ ਸੋਚਦਾ ਫੇਰ ਹੱਸਦਾ ਵੀ ਇਹ ਤਾਂ ਯਾਰ ਖੱਜਲ ਹੋਇਆ ਤਾਂ ਕਹਿਣ ਡਿਆ ਵੀ ਤੂੰ ਮੈਨੂੰ ਨਾ ਐਵੇਂ ਕੁੜੀ ਨੂੰ ਡੇਟ ਤੇ ਲਿਜਾ ਕਰ ਰਾਤ ਨੂੰ 4-4 ਵਜੇ ਲਿਆ ਨਾ ਵੀ ਮੈਂ ਮਾਮੇ ਦੀ ਕੁੜੀ ਦਾ ਸਾਕ ਕਰਾ ਦੇਣਾ ਤੈਨੂੰ ਜੀ ਉਹ ਚੀਜ਼ਾਂ ਆ ਵੀ ਸਿਚੁਏਸ਼ਨ ਵਾਲਾ ਉਹ ਇਦਾਂ ਨਹੀਂ ਵੀ ਚੱਕ ਦੋ ਜੀ 4-5 ਮਾਰੋ ਹਾ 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 ਹੋ ਜੇ ਉਹ ਚੀਜ਼ ਨਹੀਂ ਉਹ ਫਿਰ ਗੱਲ ਹੀ ਉਹਦੇ ਤੇ ਜਾਂਦੀ ਆ ਹਾਂਜੀ ਭਾਈ ਕੋ ਬੁਲਾ ਲਈ ਡਾਇਲੋਗ ਆਪਾਂ ਮੈਂ ਕਿਹੜੇ ਵਾਲਾ ਭਾਜੀ ਭੌਂਕੇ ਵਾਲਾ ਤੁਹਾਡੇ ਵਾਲਾ ਡਾਇਲੋਗ ਭਾਜੀ ਬੋਲਣਗੇ ਜੀ ਸਰ ਕਿ ਮੈਂ ਭਾਜੀ ਕੁੜੀ ਵਾਲਾ ਬੋਲਦਾ ਹਾਂ ਤੂੰ ਸੀ ਦੂਜਾ ਬੋਲ ਦੇਣਾ ਗੱਲਾਂ ਬਹੁਤ ਜਾਣਦਾ ਤੂੰ ਲੈ ਪਿੰਡ ਭੌਂਕਿਆਂ ਦੇ ਵਜਦੇ ਸੀ ਹੱਸਦੇ ਹੁੰਦੇ ਨਾ ਮਗਰੋਂ ਆਲਰਾਈਟ ਅੱਛਾ ਭਾਜੀ ਸਾਨੂੰ ਪਤਾ ਸੀ ਜਦੋਂ ਤੁਸੀਂ ਆਉਣਾ ਸੀ ਇੱਕ ਨਾ ਸਪੈਸ਼ਲ ਰਾਊਂਡ ਅਰੇਂਜ ਕੀਤਾ ਤੁਹਾਡੇ ਲਈ ਸਿਚੁਏਸ਼ਨ ਰਾਊਂਡ ਮਤਲਬ ਬਹੁਤ ਘੈਂਟ ਸਿਚੁਏਸ਼ਨ ਬਣਾਈ ਹੈ ਉਹ ਸਿਚੁਏਸ਼ਨ ਤੁਹਾਨੂੰ ਦੱਸਦਾ ਫਿਰ ਉਸ ਸਿਚੁਏਸ਼ਨ ਤੇ ਤੁਸੀਂ ਐਕਟ ਕਰਕੇ ਦਿਖਾਉਣਾ ਓਕੇ ਠੀਕ ਹੈ ਭਾਈ ਸਾਰੇ ਪ੍ਰੋਡਿਊਸਰਸ ਵੀਰਾਂ ਨੂੰ ਦੇਖ ਰਹੇ ਆ ਪਿਆ ਇੰਟਰਵਿਊ ਜ਼ਰੂਰ ਦੇਖਿਓ ਤੁਸੀਂ ਮੇਰਾ ਆਡੀਸ਼ਨ ਲੈ ਸਕਦੇ ਚਲੋ ਨਹੀਂ ਨਹੀਂ ਫਿਲਮ ਘੈਂਟ ਤੁਹਾਡਾ ਟ੍ਰੇਲਰ ਤੋਂ ਪਤਾ ਲੱਗ ਜਾਂਦਾ ਭਾਜੀ ਘੈਂਟ ਹੋ ਤੁਸੀਂ ਇੱਥੋਂ ਪਿਆਰ ਕੀਤਾ ਨੂੰ ਇੱਥੋਂ ਤੇ ਦਿਲ ਦੇ ਫਟ ਕਦੀ ਸਿਲਦੇ ਨਹੀਂ ਹੁਣ ਦੂਰ ਹੀ ਰਹੀਆਂ ਤੋਂ ਉਹ ਗੱਲ ਸੁਣੋ ਏ ਦਿਲ ਤਾਂ ਸਾਨੂੰ ਵੀ ਦਿੱਤਾ ਰੱਬ ਨੇ ਦੂਰ ਰਹਿਣਾ ਤਾਂ ਗੱਲ ਦੂਰ ਦੀ ਨੇੜੇ ਹੋਣ ਕਦੇ ਤੈਨੂੰ ਵੀ ਨਹੀਂ ਜਾਣ ਦਿੰਦਾ ਮੈਂ ਤੇ ਹੱਸੀ ਗੱਲ ਹੀ ਜਾਣਾ ਸਿਚੁਏਸ਼ਨ ਦੇਖ ਕੇ ਮੈਨੂੰ ਇਦਾਂ ਲੱਗਦਾ ਕਿ ਫਿਲਮ ਬਹੁਤ ਜ਼ਿਆਦਾ ਘੈਂਟ ਹੋਗੀ ਤੇ 31 ਜੁਲਾਈ ਨੂੰ ਤੁਸੀਂ ਜ਼ਰੂਰ ਦੇਖਣ ਜਾਣਾ ਫਿਲਮ ਨੂੰ ਕਿਉਂਕਿ ਫਿਲਮ ਦੇ ਵਿੱਚ ਜੋ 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 ਇੰਟਰਸਟਿੰਗ ਚੀਜ਼ਾਂ ਨੇ ਸਾਰੀਆਂ ਭਾਈ ਨੇ ਦੱਸੀਆਂ ਭਾਈ ਦੇਖਣ ਜਾਣਾ ਚਾਹੀਦਾ ਨਾ ਸਾਰਿਆਂ ਨੂੰ ਫਿਲਮ ਨੂੰ ਬਿਲਕੁਲ ਸਭ ਤੋਂ ਪਹਿਲਾਂ ਤੇ ਥੈਂਕਸ ਟ੍ਰੇਲਰ ਨੂੰ ਤੇ ਮਿਊਜ਼ਿਕ ਨੂੰ ਇਹਨਾਂ ਪਿਆਰ ਦੇਣ ਲਈ ਸਾਰਿਆਂ ਦਾ ਤੇ ਸਾਰਿਆਂ ਨੂੰ ਰਿਕਵੈਸਟ ਹੈ ਜੀ ਪੂਰੇ ਪਰਿਵਾਰ ਸਮੇਤ ਜ਼ਰੂਰ ਫਿਲਮ ਦੇਖਿਓ ਤੇ ਪਹਿਲੀ ਵਾਰ ਆਪਣੇ ਸਰਦਾਰ ਜੀ ਡੈਬਿਊ ਕਰ ਰਹੇ ਨੇ ਪੰਜਾਬੀ ਮੂਵੀ ਇੰਡਸਟਰੀ 'ਚ ਸੋ ਇਹਨਾਂ ਦਾ ਵੀ ਹੱਕ ਬਣਦਾ ਹੈ ਕਿ ਇਹ ਤੁਹਾਨੂੰ ਕਹਿਣ ਹਨਾ ਵੀ ਜਰੂਰ ਦੇਖਣ ਜਾਇਓ ਜੀ ਕੀਪ ਇੰਜੋਇੰਗ ਟਾਇਸਨ ਦਾ ਬੈਗ।